ਚਾਚੀ ਮੈਨੂੰ ਪਤਾ ਅੱਜ ਮੈਨੂੰ ਕਾਹਨੂੰ ਇੰਨਾ ਲਾਡ ਲਾ ਨਹੀਂ ਹੈ। ਪਹਿਲੋਂ ਚਾਚੇ ਨੇ ਲੱਕੜੀਆਂ ਢੋਏ ਕੇ ਮੇਰੀ ਬਸ ਕਰਾਈ ਰਹੀ ਆ, ਹੁਣ ਤੈਂ ਢਵਾਣੀਆਂ ਨਾ ਸੁੱਬੇ ਦਾ ਗਲੇ 'ਚ ਪਾਏ ਜਿਹੀਆਂ ਜੀ ਹਾਰ ਪਾਇਆ ਹੁੰਦਾ। ਚਾਚੀ ਸਵੇਰ ਸਾਰੇ ਬਰਖਾ ਬੜੀ ਹੋਈ ਹੈ, ਮੇਤੇ ਲੱਕੜੀਆਂ ਢੋਏ ਹੁੰਦੀਆਂ, ਨਾਲੇ ਉਧਰ ਚੋ ਚੜਨਾ ਪਾਉਂਦਾ, ਫਿਰ ਉਤਰਨਾ ਪਾਉਂਦਾ, ਫਿਰ ਚੜਨਾ ਪਾਉਂਦਾ। ਮੈਂ ਤਾਂ ਤਿਲਕੀ ਉਹਦੀ ਥੱਲੇ ਡਿੱਗੀ ਜਾਣਾ। ਅੜੀਏ ਮੈਨੂੰ ਉੱਠ ਕੇ ਬੈਠੀ ਲੈਣ ਦੇ, ਮੈਨੂੰ ਮਾ ਇੰਨਾ ਲਾਡ ਲਾ। ਹਾਂ ਮੇਰੀ ਤੁਸੀਂ ਗੱਲ ਨਹੀਂ ਮੰਨਦੇ, ਕਹਿੰਦੇ ਹੁਣ ਕੁੱਕੜੇ ਨੂੰ ਕਾਹਨੂੰ ਛੇੜਾ ਨਹੀਂ ਹੈ। ਮੇਤੇ ਨਹੀਂ ਹੁਣ ਲੱਕੜੀਆਂ ਢੋਏ ਹੁੰਦੀਆਂ ਘਰ ਰੋਗ ਨੇ, ਕਹਿੰਦੇ ਟੋਪੀ ਕੋਲ ਢਵਾਈ ਲਓ। ਉਹ ਦੋਨੇ ਸਾਰਾ ਦਿਨ ਵਿਹਲੇ ਹੀ ਘੁੰਮਦੇ ਰਹਿੰਦੇ ਨੇ। ਨਾਲੇ ਚਾਚੀ ਜੇ ਤੂੰ ਮੈਨੂੰ ਜ਼ੋਰ ਪਿਆ ਲੱਕੜੀਆਂ ਢੋਣੇ ਤਾਂ ਮੈਂ ਤੇਰੀ ਝੰਡ ਲਾ ਕੇ ਰੱਖ ਦੇਣੀ ਹੈ।